السلام क्या रहे हैं ठीक है। ये वे जी 8 नंबर गली। हाँ जी 8 नंबर गली है इधर है। हाँ जी इशारा है तोहीद टाउन है। हाँ जी साढ़े एक सबसक्राइबर दोस्त ने जी सुबहान साहब, उन्होंने लिखा जी कि तोहीद टाउन 8 नंबर गली। चलो असी थोड़ा जिहा फिरने जी। और मैं गुजर रहा था तो एक आदमी किसी को पुछ रहा सी 8 नंबर गली। खैर वो लिखा था भी सी, असी क्या चलो साढ़े दोस्त की फरमाइश पूरी हो जाए। लो जी सियालकोट दियां तुहानूं सड़कां गलियां महल्ले विच दिखांदे रहीदा। अच्छा यह ब्लॉक अगों बंद है जी। अच्छा नई साइड से रोड चल रही हैं पियां। लो जी अज टाउनस की तुहानूं सैर कराइए। एक मैग टाउन, मॉडल टाउन ते तोहीद टाउन। तो यह भी नहीं होना कि अगों रस्ता कोई है कि वापस सानूं आना पेगा तोहीद टाउन। एड्रैस पूछ रहे हैं जी। लो जी 8 नंबर गली। स्ट्रीट 10 नो बंद है सारा। बेटा आगे कोई रास्ता नहीं है, हमें मॉडल टाउन से ही वापस जाना पड़ेगा। फिर वो मॉडल टाउन के रास्ते से ही बाहर जाते हैं ना। हाँ अच्छा चलो बच्चा है। अच्छा ठीक है। मैं शायद में भी कोई और रास्ता हो तो असी उधरों भी तुहानूं ले जाइए, लेकिन वो आया सानूं दोबारा उस तरह जाना पैना। तो काली गड्डी वाले कोई ढूंढ रहे हैं जी मकान। इन्हां इलाकों जरा थोड़ा जिहा कन्फ्यूज़ हो जाता बंदा। है तो तरतीब के नाल ने, गली नंबर अगे मकान नंबर ने या दूसरा तीसरा। वो बेचारे कदी किधरे तो कदी किधरे। लो जी सुबहान साहब तुहाडी फरमाइश सी मुसलसल सानूं किहा ते बंदे असी बड़े ढिले हाँ, भुल भी जाने ते लोकां दियां दोस्तां दियां फरमाइशां बड़ियां बड़ियां कट्ठियां होई दियां ने। कोई पिंडां दियां, कोई गलियां दियां। ते विच जिथे साडा दा लगदा असी उहनूं पूरा कर दिंदे हां। इस बहाने असी सैर तो करनी होंदी है। अगों कुछ मौसम ठीक हो जाएगा तो जरा शहरों बाहर भी निकलांगे। तो जे दूसरे शहरों भी इतफाक होया तो उधर भी जावांगे इंशाअल्लाह। बशर्ते जिंदगी
کہ بشرط صحت تے بشرط وقت، یہ ساری شرطاں نال نے جی۔ بشرط موڈ بھی اچھا ہونا چاہیے، خوشگوار موڈ ہوئے گا تو چلو مزہ آئے گا۔ سڑیا دا بندہ لو جی چکن بما پوٹ کلیجی 268 268 ادھار بند ہے جی، ٹوٹل ادھار تمہیں نہیں مل سکتا۔ اتوں اس دکان سے آنا چکن خریدن تے پیسے جیب چ ہونے چاہیے نے، وہ بندہ بچارا تنگ پہ آتا کنے کے لوگوں نے وہ ادھار لے دینا۔ اچھا کہڑے پاسوں آئے سا بھی؟ ادھروں ہی آئے سا۔ لو جی ماڈل ٹاؤن پھر آ گیا، اسی ہوں باہر نکلن لگے ہیں۔ وقت ہوا جی 4:15۔ یہ مطلب ہے جڑا میں تمہیں 3 بجے وقت کیا سی کوئی تھوڑا جہا گڑبڑ سی، 3 نہیں سی کوئی 3:30 ہونے میں۔ بہرحال یہو جہاں غلطیاں ہوندیاں رہندیاں نے۔ شاباش گڈ۔ لو جی وہ کیمرہ چل رہا ہے، انہوں میں دیکھا ایک آدھ دفعہ اتفاق ہویا کہ وہ بند ہو گیا تھا سی تو مینوں نہیں پتہ لگا۔ یہ آ گیا جی ڈیفینس روڈ کنٹینیو۔ ਅਸੀਂ ਹੁਣ ਜਾਣਾ ਜੀ ਲੈਫਟ ਹੈਂਡ ਆਪਣੇ। 2 ਸਾਡੇ ਕੋਲ ਆਪਸ਼ਨ ਨੇ, ਇੱਕ ਹੈ ਖੱਬੇ ਹੱਥ ਰੋਡਸ ਰੋਡ ਆ ਗਿਆ ਅਤੇ ਅੱਗੇ ਇੱਕ ਸ਼ਹਾਬ ਪੁਰਾ ਰੋਡ। ਮੇਰਾ ਖਿਆਲ ਹੈ ਕਿ ਅਸੀਂ ਸਿੱਧੀਆਂ ਹੀ ਚੱਲਦੇ ਹਾਂ। ਸਾਹਮਣੇ ਪੁਲ ਬਣ ਰਿਹਾ ਜੀ, ਤੇ ਪਤਾ ਨਹੀਂ ਕਿਉਂ ਰੁਕ ਗਿਆ ਦਾ। ਮੁਹੱਲੇ ਵਾਲੇ ਤੰਗ ਨੇ, ਲਿਖਿਆ था जी पुल की तमीर का रुका हुआ काम ट्रैफिक में रुकावट है, जल्द मुकम्मल किया जाए। ਇਹਨਾਂ ਨੂੰ ਚਾਹੀਦਾ ਉਹ ਜੇ ਸ਼ੁਰੂ ਕਰਨ ਤਾਂ ਮੁਕੰਮਲ ਕਰਨ। ਫਿਰ ਵਿੱਚ ਹੁਣ ਬੰਦ ਕਰ ਦਿੱਤਾ ਇਹਨਾਂ ਨੇ, ਤੇ ਲੋਕਾਂ ਨੂੰ ਤਾਂ ਵਾਕਈ ਪ੍ਰੋਬਲਮ ਹੈ ਜੀ। ਇਹ ਹੁਣ ਪਤਾ ਨਹੀਂ ਸਿਆਸਤ ਦੀ ਵਜ੍ਹਾ ਨਾਲ ਬੰਦ ਹੈ ਕਿ ਕਿਸੇ ਹੋਰ ਵਜ੍ਹਾ ਨਾਲ ਬੰਦ ਹੈ ਕੰਮ। ਲਓ ਜੀ ਆ ਗਿਆ ਜੀ ਚੌਕ, ਜ਼ੋਰਾ ਮੈਮੋਰੀਅਲ ਹਸਪਤਾਲ ਚੌਕ। ਸਿੱਧੇ ਹੱਥ ਜ਼ੋਰਾ ਮੈਮੋਰੀਅਲ ਹਸਪਤਾਲ ਤੇ ਸਾਹਮਣੇ ਡਿਫੈਂਸ ਰੋਡ ਕੰਟੀਨਿਊ ਜਿਹੜੀ ਕਿ ਉਹ ਲੈਕ ਤੇ ਰਾਈਟ ਹੈਂਡ ਡਸਕਾ रोड आ जाएगी।
ਅਸੀਂ ਜਾਵਾਂਗੇ ਖੱਬੇ ਹੱਥ ਸ਼ਹਾਬਪੁਰਾ ਰੋਡ। ਸਿਆਲਕੋਟ ਦੀਆਂ ਜਿਹੜੀਆਂ ਕਿਸੇ ਜ਼ਮਾਨੇ ਆ ਬੜੀ ਤੰਗ ਜੀ ਸੜਕ ਸੀ, ਟਾਂਗਿਆਂ ਦਾ ਜ਼ਮਾਨਾ ਜਿਹੜਾ ਮੈਂ ਕਹਿੰਦਾ, ਲੇਕਿਨ ਬਹਰਹਾਲ ਹੁਣ ਜਿਹੜੀਆਂ ਅੱਛੀਆਂ ਸੜਕਾਂ ਨੇ ਉਹਨਾਂ 'ਚ ਹਾਜਾ ਸਫਦਰ ਰੋਡ, ਸ਼ਹਾਬਪੁਰਾ ਰੋਡ ਹੈ ਜਿਹੜੀ ਅਸੀਂ ਜਾ ਰਹੇ ਹਾਂ। ਆਦਮ ਵਾਲੀ ਰੋਡ ਦਾ ਅਮਰੂਦ ਬੜਾ ਹੋਇਆ ਦਾ ਜੀ। ਮੈਂ ਬਾਈਕ ਰਾਈਡ ਇਤਵਾਰ ਨੂੰ ਇਸ ਵਾਸਤੇ ਕਰਨਾ ਕਿ ਅੱਗੇ ਪਿੱਛੇ ਸਕੂਲਾਂ ਦੇ ਬੱਚਿਆਂ ਦਾ ਵੀ ਰਸ਼ ਹੁੰਦਾ ਹੈ, ਸੜਕਾਂ 'ਤੇ ਟ੍ਰੈਫਿਕ ਬਹੁਤ ਜ਼ਿਆਦਾ ਹੁੰਦੀ ਹੈ। ਚਲੋ ਜੀ ਕਿਸੇ ਵਕਤ ਵੀ ਸਾਡੀ ਹੈ ਬੈਟਰੀ ਖਤਮ ਹੋ ਸਕਦੀ ਹੈ।
ਇਸ ਵਾਸਤੇ ਜਿੰਨਾ ਜ਼ਿਕਰ ਤੇ ਚੱਲਦੀ ਹੈ ਚੱਲਦੀ ਰਹੇਗੀ। ਤੇ ਜਿਹੜਾ ਮੈਂ ਐਂਡ ਦੇ ਉੱਤੇ ਕਹਿੰਦਾ ਹੁੰਦਾ ਖੁਸ਼ ਰਹੋ, ਸ਼ਾਦ ਰਹੋ, ਸਲਾਮਤ ਰਹੋ, ਤੇ ਉਹ ਤੁਸੀਂ ਵਾਕਈ ਖੁਸ਼ ਰਹੋ, ਸ਼ਾਦ ਰਹੋ ਤੇ ਸਲਾਮਤ ਰਹੋ। ਦੁਨੀਆ ਦੇ ਜਿਸ ਖਿੱਤੇ ਵਿੱਚ ਵੀ ਰਹੋ, ਅੱਲਾਹ ਤਾਲਾ ਤੁਹਾਨੂੰ ਤੁਹਾਡੀ ਫੈਮਿਲੀ ਨੂੰ ਖੁਸ਼ ਰੱਖੇ। ਆਪਣੀਆਂ ਦੁਆਵਾਂ 'ਚ ਸਾਨੂੰ ਵੀ ਯਾਦ ਰੱਖੋ। ਜਿੱਥੋਂ ਤੱਕ ਇਹ ਸਿਲਸਿਲਾ ਚੱਲੇਗਾ ਇਹ ਕਿਸੇ ਵਕਤ ਵੀ ਇਹ ਆਲਮ ਚੌਕ ਆ ਗਿਆ ਜੀ। ਸਰਦਾਰ ਬੇਗਮ ਹਸਪਤਾਲ ਖੱਬੇ ਹੱਥ। ਸਾਹਮਣੇ ਤਹਿਸੀਲ ਬਾਜ਼ਾਰ, ਉਹਦੀ ਵੀ ਮੂਵੀ ਅੱਗੇ ਬਣਾਈ ਦੀ ਹੈ। ਇਹ ਆ ਗਿਆ ਜੀ ਚਰਚ ਰੋਡ। ਖੱਬੇ ਹੱਥ ਮੇਰੇ ਚਰਚ ਹੈ। ਚਰਚ ਕਣਕ ਮੰਡੀ ਸਿਆਲਕੋਟ, ਜਿਹਦੀ ਮੁਨਾਸਬਤ ਨਾਲ ਇਹਦਾ ਨਾਂ ਚਰਚ ਰੋਡ। ਇਹ ਹੁਣ ਜਿਹੜਾ ਚੌਂਕ ਹੈ ਇਹਦੇ ਸੱਜੇ ਹੱਥ ਤੇ ਕਸਕਾਰੋ ਹਾਜੀਪੁਰਾ ਤੇ ਖੱਬੇ ਹੱਥ ਕਣਕ ਮੰਡੀ ਪੁਰਾਣੀ ਤੇ ਸਿੱਧਿਆਂ ਇਮਾਮ ਸਾਹਿਬ ਰੋਡ। ਇੱਥੇ ਦਾ ਰਸਤੇ ਫਿਰ ਇੰਝ ਹੀ ਲੈਣੇ ਪੈਂਦੇ ਨੇ ਜਦੋਂ ਰਸ਼ ਵਗੈਰਾ ਹੋਏ ਤੇ ਪੁਲਿਸ ਵਾਲੇ ਉਹ ਕਿਸੇ ਦਾ ਚਲਾਨ ਕਰ ਰਹੇ ਨੇ। ਅਸੀਂ ਜ਼ਰਾ ਅਸੀਂ ਆ ਗਏ ਜੀ ਇਮਾਮ ਸਾਹਿਬ ਰੋਡ 'ਤੇ। ਜਨਾਬ ਇਮਾਮ الحق ਉਹਨਾਂ ਦੀ ਨਿਸਬਤ ਨਾਲ ਇਹਦਾ ਨਾਂ ਇਮਾਮ الحق ਰੋਡ ਹੈ। ਪਹਿਲੇ ਕਿਸੇ ਜ਼ਮਾਨੇ ਜੁਮੇਰਾਤ ਨੂੰ ਜ਼ਿਆਦਾ ਰਸ਼ ਹੁੰਦਾ ਸੀ, ਹੁਣ ਮੇਰਾ ਹੈਗਾ ਇਤਵਾਰ ਨੂੰ ਇੱਥੇ ਮਾਰਕੀਟ ਕੋਈ ਲਗਾਉਂਦੇ ਨੇ। ਪਹਿਲੇ ਜੁਮੇਰਾਤ ਨੂੰ ਲੱਗਦੇ ਸੀ। ਸ਼ੁਰੂ ਦੀਆਂ ਜਿਹੜੀਆਂ ਮੈਂ ਵੀਡੀਓ ਬਣਾਈਆਂ ਸਨ ਉਹਨਾਂ 'ਚ ਉਸ ਜਿਹੜਾ ਬਾਜ਼ਾਰ ਲੱਗਦਾ ਉਹਦੀ ਬਣਾਈ ਦੀ ਹੈ ਮੈਂ ਛੋਟੀ ਜਿਹੀ, ਉਹ ਤੁਸੀਂ ਦੇਖ ਸਕਦੇ ਹੋ। ਹੁਣ ਮੈਂ ਕੋਸ਼ਿਸ਼ ਕਰਾਂਗਾ ਗੁਜ਼ਰਨ ਦੀ ਉੱਥੋਂ, ਅਗਰ ਨਾਕਾ ਨਾ ਲੱਗਾ ਹੋਇਆ ਯਾਨੀ ਕਿ ਉਹਨਾਂ ਨੇ ਰਸਤਾ ਬੰਦ ਨਾ ਕੀਤਾ ਹੋਇਆ। ਚਲੋ ਜੀ
ਮੇਰੇ ਹੱਥ ਹੁਣ ਤਾਂ ਦੀਵਾਰ ਬਣ ਗਈ ਹੈ, ਪਹਿਲੇ ਰਸਤਾ ਹੈਗਾ ਸੀ। ਜਨਾਬ ਅਲਾਮਾ ਇਕਬਾਲ ਦੇ ਵਾਲਦੈਨ ਦੀਆਂ ਕਬਰਾਂ ਨੇ, ਗ੍ਰੇਵਜ਼ ਆਫ ਅਲਾਮਾ ਇਕਬਾਲ, ਪੇਰੈਂਟਸ ਆਫ ਅਲਾਮਾ ਇਕਬਾਲ। ਮੈਂ ਉਹ ਵੀ ਮੂਵੀ ਬਣਾਈ ਦੀ ਹੈ, ਉਹ ਵੀ ਤੁਸੀਂ ਦੇਖ ਸਕਦੇ ਹੋ। ਸ਼ਾਹਕਾਰ ਪਾਕ ਦੇ ਜਿਹੜੇ ਨੇ ਨਾ ਸ਼ੁਰੂ ਦੀਆਂ। ਲਓ ਜੀ ਹੋ ਹੀ ਆਈ ਹੈ, ਤੁਹਾਨੂੰ ਮਾਹੌਲ ਦਾ ਰੌਣਕ ਦਿਖਾ ਦਿੰਦੇ ਹਾਂ। 100 ਰੁਪਏ ਦੇ 3 ਕਿਲੋ, ਪਤਾ ਨਹੀਂ ਆਲੂ ਨੇ ਕੀ ਵੇਚਦਾ ਪਿਆ। ਅਸਲ ਤੇ ਮਾਰਕੀਟ ਅੰਦਰ ਹੈ, ਲੇਕਿਨ ਉੱਥੇ ਇੱਕ ਤਾਂ ਔਰਤਾਂ ਜ਼ਿਆਦਾ, ਰਸ਼ ਬਹੁਤ ਜ਼ਿਆਦਾ, ਫਿਰ ਅੱਛਾ ਵੀ ਨਹੀਂ ਲੱਗਦਾ ਕੈਮਰਾ ਲੈ ਕੇ ਤੇ ਬੰਦਾ ਉੱਦਾਂ ਫਿਰੇ। ਜਿਨ੍ਹਾਂ ਨੂੰ ਜਗ੍ਹਾ ਅੰਦਰ ਨਹੀਂ ਮਿਲਦੀ ਉਹ ਫਿਰ ਬਾਹਰ ਰੇਹੜੀਆਂ ਕਿਸੇ ਪਾਸੇ ਹੀ। ਅੰਦਰ ਆ ਕੱਪੜਾ ਤੇ ਬੈਗ ਨਜ਼ਰ ਆ ਰਹੇ ਨੇ ਮੈਨੂੰ। ਇਹ ਸਾਹਮਣੇ ਬੜਾ ਪੀਲਾ ਪੁਰਾਣਾ ਕੋਈ ਬਿਲਡਿੰਗ, ਲੈਫਟ ਹੈਂਡ ਮਜ਼ਾਰ ਹੈ ਇਮਾਮ ਸਾਹਿਬ ਦਾ। ਲਓ ਜੀ, ਮੇਰਾ ਮੂਡ ਬਣਿਆ ਹੈ ਕਿ ਮੈਂ ਤੁਹਾਨੂੰ ਪੁਰਾਣੀਆਂ ਗਲੀਆਂ ਦੀ ਕੋਈ ਸੈਰ ਕਰਾ ਦਿਆਂ, ਕਿਸੇ ਗਲੀ ਦੀ। ओल्डेस्ट रेजिडेंट्स ऑफ सियालकोट। ਚੜ੍ਹਾਈ ਹੈ ਨਾ ਜੀ, ਤੇ ਪਹਿਲੇ ਗੇਅਰ 'ਚ ਸਾਨੂੰ रस्ता खुला के बंद है? ਕਿਸੇ ਵਜ੍ਹਾ ਨਾਲ ਕਦੀ ਉਹ ਤੇਜ਼ਗੀ ਵਗੈਰਾ ਹੁੰਦੀ ਹੈ ਤੇ ਫਿਰ ਰਸਤੇ ਬੰਦ ਹੁੰਦੇ ਨੇ। ਉਹ ਬੇਟਾ ਲੰਗਰ ਦੇਸੀ ਰੋਟੀ ਸੈਂਟਰ। ਲਓ ਜੀ, ਤੁਹਾਨੂੰ ਨੈਰੋ ਸਟਰੀਟਸ, ਤੰਗ ਗਲੀਆਂ। ਇਹ ਅਸੀਂ ਨਿਕਲਾਂਗੇ, ਮੇਰਾ ਹੈ ਜੰਦਰ ਬਾਜ਼ਾਰ। ਲਓ ਜੀ, ਕੈਮਰਾ ਚੱਲ ਰਿਹਾ ਜੀ ਅਜੇ ਤੱਕ। ਲਓ ਜੀ, ਇਹ ਅਸੀਂ ਆ ਗਏ ਜੀ ਜੰਦਰ ਬਾਜ਼ਾਰ।
ਗਿਆ ਜੀ ਕਸ਼ਮੀਰੀ ਮਹੱਲਾ। ਰੁਕ ਕੇ ਚੈੱਕ ਕੀਤਾ ਜੀ, ਬੈਟਰੀ ਅਜੇ ਹੈ ਜੀ ਫਸਟ ਕਲਾਸ। ਅਸਲ 'ਚ ਉਹਨੂੰ ਚਾਰਜਿੰਗ ਵਾਸਤੇ ਮੈਂ ਉਹਨੂੰ ਜ਼ਿਆਦਾ ਟਾਈਮ ਲਗਾਇਆ ਸੀ ਫੁੱਲ, ਅਤੇ 1 ਘੰਟੇ ਤੋਂ ਜ਼ਿਆਦਾ ਮੂਵੀ ਬਣ ਗਈ ਹੈ। ਆਓ ਭਾਈ, ਉਹ ਭਾਈ, ਉਹ ਭਾਈ, ਉਹ ਭਾਈ, ਚਲੋ ਉਹ ਭਾਈ ਸਾਹਿਬ ਮੈਸੇਜ ਚੱਲ ਰਿਹਾ ਜੀ ਨਾਲ ਨਾਲ। ਲਓ ਜੀ ਕਸ਼ਮੀਰੀ ਮਹੱਲਾ। ਇੱਥੋਂ ਮੈਂ ਤੁਹਾਨੂੰ ਇੱਕ ਗਲੀ ਹੋਰ ਦਿਖਾਉਂਦਾ ਵਾਂ ਜੀ। ਇਹ ਮੈਂ ਚੌਕ ਤੋਂ ਰਾਈਟ ਹੈਂਡ ਹੋਇਆ, ਇਹ ਵੇ ਇਮਾਮ ਬਾਜ਼ਾਰ ਰੋਡ। ਇਹ ਸਾਡੇ ਸਿਆਲਕੋਟ ਦੇ ਸਨ ਜੀ ਬੜੇ ਮਸ਼ਹੂਰ ਅਦਾਕਾਰ ਸਾਵਨ, ਇਹ ਉਹਨਾਂ ਦਾ ਮਹੱਲਾ। ਬੜੀਆਂ ਉਹਨਾਂ ਦੀ ਮਸ਼ਹੂਰ ਫਿਲਮਾਂ ਸਨ, ਖਾਨ ਚਾਚਾ ਤੇ ਭਲਵਾਨ ਜੀ ਲੰਡਨ। ਬੜੇ ਯਾਨੀ ਕਿ ਆਪਣੇ ਇੱਕ ਮੁਨਫਰਿਦ ਅੰਦਾਜ਼ ਦੇ ਅਦਾਕਾਰ ਸਨ। ਅੱਲਾਹ ਤਾਲਾ ਉਹਨਾਂ ਦੀ ਮਗਫਰਤ ਫਰਮਾਏ ਤੇ ਉਹਨਾਂ ਨੂੰ ਜੰਨਤੁਲ ਫਿਰਦੌਸ ਵਿੱਚ ਆਲਾ ਦਰਜਾਤ ਦੇ ਫਨਕਾਰ ਆਦਮੀ ਸਨ, ਬੇਜ਼ਰਰ ਆਦਮੀ ਸਨ। ਅਤੇ ਇੱਥੋਂ ਮੈਂ ਹੁਣ ਵਾਪਸ ਤੁਹਾਨੂੰ ਉਹਨਾਂ ਦੇ ਘਰ ਦੀ ਮੈਂ ਕੈਮਰਾ ਕੱਢ ਕੇ ਤੇ ਝਲਕ ਦਿਖਾ ਦੇਣਾ। ਵੈਸੇ ਤਾਂ ਉਹਨਾਂ ਦੇ ਬੇਟੇ ਨੇ, ਉਹਨਾਂ ਦਾ ਨਾਂ ਹੈ ਸ਼ੇਰ ਅਫਗਨ, ਉਹ ਮੈਨੂੰ ਮਿਲੇ ਸਨ। ਮੈਂ ਪ੍ਰੋਗਰਾਮ ਸਾਡਾ ਪੈਂਡਿੰਗ ਹੈ, ਕਿਸੇ ਵਕਤ ਤੁਹਾਨੂੰ ਪੈਦਲ ਵੀ ਸ਼ਾਇਦ ਰਾਈਟ ਹੈਂਡ ਜੀ ਮੇਰੇ ਮਕਾਨ ਹਨ, ਕਾਫੀ ਉੱਚੀ ਦੀਵਾਰ ਹੈ, ਉਹਦੇ ਅੰਦਰ ਉਹ ਰਹਿੰਦੇ ਸਨ। ਇੱਥੇ ਉਹਨਾਂ ਦਾ ਮਕਾਨ ਸੀ। ਮੈਂ ਸੜਕ ਬੰਦ ਹੈ ਗਲੀ, ਅਤੇ ਕਿਉਂਕਿ ਕੈਮਰਾ ਮੇਰਾ ਫਿਕਸ ਹੈ ਅਤੇ ਮੈਂ ਉਹਨੂੰ ਛੇੜ ਨਹੀਂ ਸਕਦਾ। ਇਹ ਸਾਹਮਣਾ ਦਰਵਾਜ਼ਾ ਜੀ, ਅਦਾਕਾਰ ਸਾਵਨ ਉਹਨਾਂ ਦੀ ਰਹਾਇਸ਼। ਮੈਂ ਜਾਣ ਕੇ ਇਸ ਤਰ੍ਹਾਂ ਨੂੰ ਮੈਂ ਕਿਹਾ ਤੁਸੀਂ ਦੇਖੋ, ਇਹ ਉਹਨਾਂ ਦਾ ਮਹੱਲਾ ਜੀ। ਉੱਥੇ ਕਰਦੇ ਰਹੇ ਨੇ, ਸੈਲਫ ਮੇਡ ਇਨਸਾਨ ਸਨ। ਉਹਨਾਂ ਨੇ ਕੋਚਵਾਨ ਸਨ। ਉਸ ਜ਼ਮਾਨੇ ਸਵਾਰੀਆਂ ਵਾਲੇ ਟਾਂਗੇ ਚੱਲਦੇ ਸਨ, ਅਤੇ ਅਸੀਂ ਇੱਧਰੋਂ ਹੀ ਆਏ ਸਾਂ। ਅੱਡਾ ਸ਼ਬਾਦ ਹਾਂ ਮਸ਼ਹੂਰ ਹੈ, ਉੱਥੇ ਉਹ ਚਿੱਟੀ ਘੋੜੀ ਬੜੀ ਸ਼ਾਨਦਾਰ ਕਿਸਮ ਦੀ,
ਇਹ ਉਹਨਾਂ ਦੇ ਬੇਟੇ ਨੇ ਮੇਰੇ ਸਾਹਮਣੇ। अस्सलाम वालेकुम। सामने खलोवो हुण मेरे। ਉਹ ਨਹੀਂ ਆ ਦਾੜੀ ਸ਼ਰੀ ਦੇ ਚ ਨਹੀਂ ਫੇਰ और नहीं तुसी मेरे अच्छा किस दिन मैंने ਮੈਂ ਤੁਹਾਨੂੰ ਟੈਲੀਫੋਨ ਨੰਬਰ ਹੈਗਾ ਤੁਹਾਡਾ ਮੈਂ ਕਾਲ ਕਰ ਲਾਂਗਾ ठीक है ਠੀਕ ਹੈ ਸ਼ਾਦੀ ਦੇ ਮਸੂਲ ਫੇਰ ओके। ਲਓ ਜੀ ਅਗਰ ਤੁਸੀਂ ਝਲਕ ਦੇਖ ਲਈਏ ਤੇ ਇਹ ਉਹਨਾਂ ਦੇ ਬੇਟੇ ਸਨ। ਇਹਨਾਂ ਦਾ ਨਾਮ ਹੈ ਸ਼ੇਰ ਅਫਗਨ। ਤੇ ਮੈਂ ਕਿਹਾ ਸੀ ਚਲੋ ਪੈਦਲ ਕਿਸੇ ਵੇਲੇ ਤੁਹਾਨੂੰ ਆ ਦਿਖਾਵਾਂਗੇ। ਇਹ ਹੁਣ ਖੱਬੇ ਹੱਥ ਮੈਂ ਹੋਵਾਂਗਾ। ਇਹ ਮੇਰੇ ਖੱਬੇ ਹੱਥ 'ਤੇ ਕੱਚੀ ਮਸਜਿਦ, ਮੇਰਾ ਕਿਉਂਕਿ ਕੈਮਰਾ ਫਿਕਸ ਮਸਜਿਦ ਹੈ ਜੀ, ਕੱਚੀ ਮਸਜਿਦ ਇਸ ਇਲਾਕੇ ਦੀ ਮਸ਼ਹੂਰ। ਉਹਨਾਂ ਦੇ ਬੇਟੇ ਵੀ ਮਾਸ਼ਾਅੱਲਾ ਉਹਨਾਂ ਹੰਗਰ ਜ਼ਰਾ ਉੱਚੇ ਲੰਮੇ। ਅਸੀਂ ਦੁਬਾਰਾ ਇਹ ਸਾਰਾ ਕਸ਼ਮੀਰੀ ਮਹੱਲਾ ਮੈਂ ਤੁਹਾਨੂੰ ਫਿਰਾ ਰਿਹਾ ਵਾਂ। ਅਤੇ ਇਹ ਮੈਨੂੰ ਖੁਸ਼ੀ ਹੈ ਕਿ ਮੇਰਾ ਚਲੋ ਚੱਲ ਰਿਹਾ ਸਿਲਸਿਲਾ ਕਾਇਮ, ਨਾਲੇ ਰੋਸ਼ਨੀ ਠੀਕ ਹੈ, ਮੁਨਾਸਬ ਹੈ। ਇਹ ਦੇਖੋ ਪੁਰਾਣੇ ਮਕਾਨ, ਗਲੀਆਂ। ਅਤੇ ਉਹ ਮੈਂ ਸਾਵਨ ਸਾਹਿਬ ਦੀ ਗੱਲ ਕਰਦਾ ਸਾਂ ਕਿ ਸੈਲਫ ਮੇਡ ਇਨਸਾਨ ਸਨ, ਕੋਚਵਾਨ ਸਨ। ਸਵਾਰੀਆਂ ਵਾਲਾ ਟਾਂਗਾ ਬੜਾ ਕਹਿੰਦੇ ਨੇ ਖੂਬਸੂਰਤ ਟਾਂਗਾ ਸੀ, ਘੋੜਾ ਚਿੱਟਾ ਉਹਨਾਂ ਦਾ, ਅਤੇ ਬੜਾ ਆਲੀਸ਼ਾਨ ਆਦਮੀ, ਖੁਸ਼ਬਾਸ਼ ਇਨਸਾਨ। ਫਿਰ ਕਰਾਚੀ ਚਲੇ ਗਏ। ਕਰਾਚੀਓਂ ਫਿਰ ਉਹ ਫਿਲਮ ਵੇਖਣ ਦੇ ਸ਼ੌਕੀਨ ਸਨ। ਸਿਨੇਮੇ ਵਾਲਿਆਂ ਦੇ ਨਾਲ ਕੋਈ ਦੋਸਤੀ ਹੋ ਗਈ। ਕਿਸੇ ਨੇ ਕਿਹਾ ਕਿ ਤੁਹਾਡਾ ਆਪਣਾ ਡੇਲ ਡੋਲ ਅਤੇ ਫਿਲਮ 'ਚ ਕਿਉਂ ਨਹੀਂ। ਇਸ ਤਰ੍ਹਾਂ ਉਹ ਫਿਰ ਸਟਾਰਟ ਹੋਏ ਸਨ ਫਿਲਮਾਂ ਤੋਂ। ਅਤੇ ਬਹਰਹਾਲ ਬੜਾ ਫਿਰ ਅਰੂਜ ਦੇਖਿਆ ਉਹਨਾਂ ਨੇ। ਅਤੇ ਚਲੋ ਕਿਸੇ ਵਕਤ ਤੁਹਾਨੂੰ ਇਹ ਹੁਣ ਫਿਰ ਅਸੀਂ ਉੱਥੇ ਹੀ ਆ ਗਏ ਹਾਂ। ਸਾਹਮਣੇ ਹੁਣ ਮੇਰੇ ਆ ਗਿਆ ਲੇਡੀ ਐਂਡਰਸਨ ਰੋਡ। ਅਤੇ ਇੱਥੋਂ